नमस्कार जी, तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਦੀ ਜਿਹੜੀ ਆਪਣੀ ਵੀਡੀਓ ਉਹਦੇ ਵਿੱਚ ਆਪਾਂ ਦੇਖਾਂਗੇ ਕਿ ਵਾਰਡ ਅਟੈਂਡੈਂਟ ਦਾ ਕੰਮ ਕੀ ਹੁੰਦਾ ਹੈ। ਤਾਂ ਸਾਨੇ 5 ਪਾਰਟ ਇਹਦੇ ਅਸੀਂ ਆਲਰੇਡੀ ਬਣਾ ਚੁੱਕੇ ਹਾਂ, ਜਿਹੜੇ ਨੋਟਸ ਨੇ ਉਹ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਗਏ ਨੇ। ਤੇ ਉਹਦੇ ਵਿੱਚੋਂ ਕਮੈਂਟ ਕਰੇ ਸਰ ਇਹ ਦੱਸੋ ਕਿ ਵਾਰਡ ਅਟੈਂਡੈਂਟ ਦਾ ਕੰਮ ਉਹਨੇ ਕੀ ਕਰਨਾ ਹੁੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੂਰਾ ਡਿਸਕਸ ਕਰਾਂਗੇ ਕਿ ਉਹਨਾਂ ਨੇ ਵਾਰਡ ਅਟੈਂਡੈਂਟ ਨੇ ਜਿਹੜੇ ਇਹ ਕੰਮ ਉਹਨਾਂ ਨੇ ਕਰਨੇ ਉਹ ਪੈ ਸਕਦੇ ਨੇ ਉੱਤੇ, ਜਾਂ ਫਿਰ ਇਹ ਕੰਮ ਉਹਨਾਂ ਨੂੰ ਦਿੱਤੇ ਜਾਂਦੇ ਨੇ। ਤਾਂ ਚਲਿਏ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤਾਂ ਵਾਰਡ ਅਟੈਂਡੈਂਟ ਦਾ ਜਿਹੜੇ ਕੰਮ ਦੇਖ ਲਿਓ ਤੁਸੀਂ ਕਿਹੜੇ ਹੁੰਦੇ ਨੇ। ਤਾਂ ਐਮਰਜੈਂਸੀ ਵਿੱਚ ਡਾਕਟਰ ਅਤੇ ਸਟਾਫ ਨਰਸ ਦੇ ਨਾਲ ਵਾਰਡ ਅਟੈਂਡੈਂਟ ਨੂੰ ਵੀ ਤਿਆਰ ਰਹਿਣਾ ਪੈਂਦਾ ਹੈ। ਜੇਕਰ ਕੋਈ ਐਮਰਜੈਂਸੀ ਕੇਸ ਆ ਜਾਂਦਾ, ਜਿਵੇਂ ਤੁਸੀਂ ਦੇਖ ਰਹੇ ਹੋ ਹੁਣ ਕਰੋਨਾ ਦੇ ਟਾਈਮ ਤੇ ਜਿਹੜੇ ਐਮਰਜੈਂਸੀ ਕੇਸ ਕਿੰਨੇ ਆ ਰਹੇ ਨੇ, ਤਾਂ ਉਹਦੇ ਵਿੱਚ ਜਿਹੜਾ ਡਾਕਟਰ ਤੇ ਸਟਾਫ ਨਰਸ ਜੇਕਰ ਤੁਹਾਨੂੰ ਕੋਈ ਕੰਮ ਉੱਥੇ ਜਿਹੜਾ ਕੰਮ ਹੈ ਉਹ ਕਹਿਣਗੇ ਤਾਂ ਤੁਹਾਨੂੰ ਵੀ ਉਹਦੇ ਨਾਲ ਤਿਆਰ ਰਹਿਣਾ ਪਊਗਾ। ਦੂਜਾ, ਰੂਮ ਨੂੰ ਸਾਫ਼ ਸੁਥਰਾ ਤੇ ਉਸਨੂੰ ਜਿਹੜਾ ਖਾਣਾ ਸਪਲਾਈ ਕਰਨਾ ਹੁੰਦਾ ਹੈ। ਰੂਮ ਨੂੰ ਜਿਹੜਾ ਵੀ ਤੁਹਾਨੂੰ ਰੂਮ ਅਲਾਉਟ ਕੀਤਾ ਜਾਊਗਾ, ਜਾਂ ਫਿਰ 1 ਜਾਂ 2 3 ਜਿਹੜੇ ਵੀ ਰੂਮ ਤੁਹਾਨੂੰ ਅਲਾਉਟ ਕੀਤੇ ਜਾਣਗੇ, ਉਹਨਾਂ ਦਾ ਜਿਹੜਾ ਸਾਫ਼ ਸਫਾਈ ਦਾ ਕੰਮ ਉਹ ਤੁਸੀਂ ਦੇਖਣਾ। ਤੇ ਜਿਹੜੇ ਵੀ ਉੱਥੇ ਮਰੀਜ਼ ਹੋਣਗੇ ਉਹਨਾਂ ਨੂੰ ਜਿਹੜਾ ਖਾਣਾ ਸਪਲਾਈ ਕਰਨਾ ਹੁੰਦਾ ਉਹ ਵੀ ਤੁਹਾਡਾ ਕੰਮ ਉੱਥੇ ਹੋਵੇਗਾ। ਤੀਜਾ, ਆਫਿਸ ਵਰਕ ਵਿੱਚ ਮਦਦ ਕਰਨਾ। ਜਿਹੜਾ ਆਫਿਸ ਦਾ ਕੋਈ ਕੰਮ ਹੋਊਗਾ ਤਾਂ ਉਹਦੇ ਵਿੱਚ ਵੀ ਤੁਹਾਨੂੰ ਹੈਲਪ ਉੱਥੇ ਕਰਨੀ ਪੈ ਸਕਦੀ ਹੈ। ਚੌਥਾ ਕੰਮ ਇਹ ਹੋ ਸਕਦਾ ਕਿ ਵਾਰਡ ਅਟੈਂਡੈਂਟ ਦੀ ਡਿਊਟੀ ਓਪੀਡੀ ਲਈ ਵੀ ਲਾ ਸਕਦੇ। ਓਪੀਡੀ ਜਿਹੜੀ ਹੁੰਦੀ ਹੈ ਉਹਦੇ ਲਈ ਵੀ ਲੱਗ ਸਕਦੀ ਹੈ। ਕੋਈ ਪਰਚੀ ਜੇਕਰ ਤੁਹਾਨੂੰ ਕੱਟਣੀ ਉੱਥੇ ਪੈ ਸਕਦੀ ਹੈ, ਯਾਨੀ ਕਿ ਐਂਟਰੀ ਹੋਣ ਤੋਂ ਪਹਿਲਾਂ ਜਿਹੜੀ ਓਪੀਡੀ ਪਰਚੀ ਲੈਂਦੇ ਆ ਤਾਂ ਉੱਥੇ ਜਿਹੜੀ ਡਿਊਟੀ ਆ ਉਹ ਲਾਈ ਜਾ ਸਕਦੀ ਹੈ। ਅਗਲਾ ਹੈ ਮਰੀਜ਼ ਨੂੰ ਐਕਸਰੇ, MRI ਤੇ ਲੈਬੋਰੇਟਰੀ ਤੱਕ ਲੈ ਕੇ ਜਾਣਾ। ਕਈ ਮਰੀਜ਼ ਹੁੰਦੇ ਨੇ ਜਿਹੜੇ ਆਪਣੇ ਆਪ ਨਹੀਂ ਜਾ ਸਕਦੇ MRI ਕਰਾਉਣ ਲਈ ਜਾਂ ਫਿਰ ਐਕਸਰੇ ਕਰਵਾਉਣ ਲਈ, ਤਾਂ ਸਟ੍ਰੈਚਰ ਤੇ ਉਹਨਾਂ ਨੂੰ ਜਾਂ ਫਿਰ ਜਿਹੜੀ ਵੀਲ ਚੇਅਰ ਹੁੰਦੀ ਹੈ ਉਹਦੇ ਉੱਪਰ ਬਿਠਾ ਕੇ ਉਹ ਵੀ ਤੁਹਾਨੂੰ ਉੱਥੇ ਤੱਕ ਲੈ ਕੇ ਜਾਣ ਦਾ ਤੁਹਾਡਾ ਕੰਮ ਹੈ। ਉਹ ਹੋ ਸਕਦਾ MRI ਕਰਵਾਉਣਾ ਉਹਨਾਂ ਦੀ, ਜਾਂ ਫਿਰ ਐਕਸਰੇ ਕਰਵਾਉਣਾ, ਤਾਂ ਲੈਬ ਤੱਕ, ਜਾਂ ਫਿਰ ਕੋਈ ਹੋਰ ਉਹਨਾਂ ਦਾ ਬਲੱਡ ਟੈਸਟ ਕਰਵਾਉਣਾ ਪੈ ਸਕਦਾ ਜਿਹੜੇ ਉੱਥੇ ਨਹੀਂ ਹੋ ਸਕਦੇ ਰੂਮ ਦੇ ਵਿੱਚ, ਤਾਂ ਲੈਬੋਰੇਟਰੀ ਤੱਕ ਲੈ ਕੇ ਜਾਣ ਦਾ ਕੰਮ ਵੀ ਤੁਹਾਡਾ ਉੱਥੇ ਹੋ ਸਕਦਾ ਹੈ। ਉਸ ਤੋਂ ਬਾਅਦ ਹੈ ਵਾਰਡ ਅਟੈਂਡੈਂਟ ਦੀ ਡਿਊਟੀ ਲਿਫਟਾਂ ਵਿੱਚ ਵੀ ਲਗਾਈ ਜਾ ਸਕਦੀ ਹੈ। ਜਿਹੜੀ ਲਿਫਟਾਂ ਹੁੰਦੀਆਂ ਨੇ ਉੱਥੇ ਵੀ ਤੁਹਾਡੀ ਡਿਊਟੀ ਹੈ ਉਹ ਲਾਈ ਜਾ ਸਕਦੀ ਹੈ। ਇਹ ਡਿਪੈਂਡ ਕਰਦੇ ਕਿ ਉੱਥੇ ਜਿਹੜਾ ਵਰਕ ਹੈ ਕਿਹੋ ਜਿਹਾ ਤੁਹਾਨੂੰ ਵਰਕ ਮਿਲਦਾ ਹੈ ਤੇ ਕਿਹੋ ਜਿਹੀ ਉੱਥੇ ਥਾਂ ਯਾਨੀ ਕਿ ਖਾਲੀ ਹੈ, ਕਿਹੜੇ ਕੰਮ ਵਾਸਤੇ ਉੱਥੇ ਥਾਂ ਖਾਲੀ ਪਈ ਹੈ, ਤਾਂ ਉਹ ਇਹਦੇ ਉੱਤੇ ਡਿਪੈਂਡ ਕਰਦਾ ਹੈ। ਉਸ ਤੋਂ ਬਾਅਦ 7ਵਾਂ ਇਹ ਵੀ ਹੈ ਹਸਪੀਟਲ ਵਿੱਚ ਸਾਫ਼ ਸਫਾਈ ਦਾ ਦੇਖਣਾ। ਜਿਹੜਾ ਵੀ ਤੁਹਾਨੂੰ ਰੂਮ ਅਲਾਉਟ ਹੋਊਗਾ ਉਹਦੀ ਸਾਫ਼ ਸਫਾਈ ਹੈ ਜਾਂ ਨਹੀਂ, ਪਰਦੇ ਲੱਗੇ ਹੋਏ ਨੇ, ਜਿਹੜੀ ਚਾਦਰ ਹੈ ਉਹ ਸਾਫ਼ ਸੁਥਰੀ ਹੈ ਜਾਂ ਨਹੀਂ, ਤਾਂ ਇਹ ਵੀ ਕੰਮ ਤੁਹਾਨੂੰ ਉੱਥੇ ਦੇਖਣਾ ਪੈ ਸਕਦਾ ਹੈ। ਤੇ ਅਗਲਾ ਵਾਰਡ ਅਟੈਂਡੈਂਟ ਡਾਕਟਰ ਤੇ ਨਰਸ ਨਾਲ ਹਰ ਕੰਮ ਵਿੱਚ ਮਦਦ ਕਰਦਾ ਹੈ। ਡਾਕਟਰ ਯਾਨੀ ਕਿ ਜੇਕਰ ਕੁਝ ਸਮਾਨ ਤੁਹਾਡੇ ਤੋਂ ਮੰਗਾ ਲੈਂਦਾ ਹੈ, ਗਲੂਕੋਜ਼ ਦੀ ਬੋਤਲਾਂ ਮੰਗਾਊਗਾ ਜਾਂ ਫਿਰ ਕੋਈ ਵੀ ਕੰਮ ਹੈ ਜਿਹੜਾ ਕਹੂਗਾ ਕਿ ਉੱਥੋਂ ਜਾ ਕੇ ਇਹ ਕੰਮ ਤੁਹਾਨੂੰ ਲੈ ਕੇ ਆਉਣਾ ਹੈ, ਤਾਂ ਉਹਦੇ ਵਿੱਚੋਂ ਤੁਹਾਨੂੰ ਉਸ ਦੀ ਹੈਲਪ ਹੈ ਜਿਹੜੀ ਵਾਰਡ ਅਟੈਂਡੈਂਟ ਤੁਸੀਂ ਉੱਥੇ ਰਹੋਗੇ ਤਾਂ ਤੁਹਾਨੂੰ ਡਾਕਟਰ ਤੇ ਨਰਸ ਦੋਨਾਂ ਦੀ ਹੈਲਪ ਉੱਥੇ ਕਰਨੀ ਪੈ ਸਕਦੀ ਹੈ। ਕੋਈ ਮੈਡੀਸਿਨ ਲੈ ਕੇ ਆਉਣੀ ਪੈ ਸਕਦੀ ਹੈ, ਜਾਂ ਫਿਰ ਸਰਿੰਜ ਭਰ ਕੇ ਕੁਝ ਦੇਣਾ ਪੈ ਸਕਦਾ, ਤਾਂ ਤੁਹਾਡਾ ਕੰਮ ਹੋ ਸਕਦਾ ਹੈ। 9ਵਾਂ ਵਾਰਡ ਅਟੈਂਡੈਂਟ ਨੂੰ ਮਰੀਜ਼ ਦੀ ਡਰੈਸਿੰਗ ਬਹੁਤ ਬਾਅਦ ਬੈਂਡੇਜ ਤੇ ਪੱਟੀਆਂ ਦਾ ਦੇਖਣਾ ਪੈ ਜਾਂਦਾ ਹੈ। ਠੀਕ ਹੈ, ਯਾਨੀ ਕਿ ਤੇ ਜਿਵੇਂ ਤੁਸੀਂ ਦੇਖਦੇ ਹੋ ਕਈ ਬਹੁਤ ਸਾਰੇ ਮਰੀਜ਼ ਹੁੰਦੇ ਨੇ ਜਿਨ੍ਹਾਂ ਤੇ ਬੈਂਡੇਜ ਲੱਗੀ ਹੁੰਦੀ ਹੈ, ਪੱਟੀਆਂ ਡਰੈਸਿੰਗ ਕਰਨੀ ਪੈਂਦੀ ਹੈ, ਤਾਂ ਇਹਦਾ ਕੰਮ ਵੀ ਤੁਹਾਨੂੰ ਦਿੱਤਾ ਜਾ ਸਕਦਾ ਕਿ ਇਹੋ ਜਿਹਾ ਕੰਮ ਵੀ ਤੁਸੀਂ ਉੱਥੇ ਕਰਨਾ ਪੈ ਸਕਦਾ। ਤਾਂ ਇਹ ਕੰਮ ਨੇ ਜਿਹੜੇ ਤੁਸੀਂ ਉੱਥੇ ਕਰਨੇ ਤੁਹਾਨੂੰ ਪੈ ਸਕਦੇ ਨੇ, ਤਾਂ ਇਹ ਸਾਰੇ ਕੰਮ ਉੱਥੇ ਕਰਨੇ ਪੈਣਗੇ। ਤਾਂ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ। ਜੇਕਰ ਇਸ ਦੇ ਰਿਲੇਟਡ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਨੀਚੇ ਕਮੈਂਟ ਕਰਕੇ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਤੇ ਅਸੀਂ ਡੇਲੀ ਇਹਦੇ ਰਿਲੇਟਡ ਜਿਹੜੀ ਵੀਡੀਓ ਹੈ ਅਸੀਂ ਅਪਲੋਡ ਕਰਦੇ ਰਹਿੰਦੇ ਸਾਡੇ YouTube ਚੈਨਲ ਤੇ। ਡੇਲੀ 5 ਜਿਹੜੇ ਪਾਰਟ ਨੇ ਅਸੀਂ ਅਪਲੋਡ ਕਰ ਚੁੱਕੇ ਹਾਂ, ਬਾਕੀ ਦੇ ਜਿਹੜੇ ਪਾਰਟ ਨੇ ਉਹ ਵੀ ਡੇਲੀ ਤੁਹਾਨੂੰ ਜਿਹੜੇ ਸਾਡੇ ਚੈਨਲ ਤੇ ਉਹ ਮਿਲਦੇ ਰਹਿਣਗੇ। ਜੇਕਰ ਤੁਸੀਂ ਨੋਟਸ ਲੈਣਾ ਚਾਹੁੰਦੇ ਹੋ ਤਾਂ ਉਹਦੇ ਜਿਹੜੀ PDF ਫਾਰਮ ਦੇ ਵਿੱਚ ਡੇਲੀ ਤੁਹਾਨੂੰ ਨੋਟਸ ਉਹ ਪ੍ਰੋਵਾਈਡ ਮਿਲਣਗੇ। ਤਾਂ ਉਹਦਾ ਜਿਹੜਾ WhatsApp ਦਾ ਨੰਬਰ ਆ ਉਹ ਤੁਹਾਨੂੰ ਨੀਚੇ ਦਿੱਤਾ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉੱਥੇ ਜਾ ਕੇ ਤੁਸੀਂ ਜਿਹੜੇ ਆਪਣੇ PDF ਦੇ ਨੋਟਸ ਆ ਉਹ ਲੈ ਸਕਦੇ ਹੋ, ਜਿਹਦੀ 125 ਰੁਪਏ ਜਿਹੜੀ ਫੀਸ ਹੈ ਸਾਰੇ ਨੋਟਸ ਦੀ ਉਹ ਰੱਖੀ ਹੋਈ ਹੈ। ਧੰਨਵਾਦ ਵੀਡੀਓ ਦੇਖਣ ਲਈ।